ऐसी कृपा मोहे करो, ऐसी कृपा मोहे करो। संत चर हमारो कर रहे ने मेरे सतसंग जी। किड्डी प्यारी सीख, एक होर सीख सानू दे रहे ने। कहिंदे नित अपने वाहेगुरु कोलों कुछ ना कुछ मंगदा है ना। अध्यात्मक पक्ष की गल करदे आ साहिब कहिंदे कदे नाम मंगदा है, कदे अमृत वेले की जाचना करते बेनतियां करते, कदे सत्संग दियां घड़ियां मिल जाण इहदी जाचना करते बेनतियां करते, कदे शुभ गुण मिल जाण इहदी जाचना करते, कदे औगुणा तों छुटकारा मिल जाए इहदी जाचना करते बेनतियां करते। ਕਿੱਡੀ ਵੱਡੀ ਲਿਸਟ ਬਣਾਈ ਆ ਆਪਣੀ ਬੇਨਤੀਆਂ ਦੀ, ਜਾਚਨਾਵਾਂ ਦੀ। ਕਹਿੰਦੇ ਉਹ ਲਿਸਟ ਦੇ ਵਿੱਚ ਇੱਕ ਬੇਨਤੀ, ਇੱਕ ਜਾਚਨਾ ਹੋਰ ਨੋਟ ਕਰ, ਇੱਕ ਬੇਨਤੀ ਹੋਰ ਲਾਇਆ ਕਰ। ਜਦੋਂ ਅੰਮ੍ਰਿਤ ਵੇਲੇ ਉੱਠਦਾ ਹੈ ਆਹ ਬੇਨਤੀ ਵੀ ਲਾਇਆ ਕਰ। ਬਾਹਾਂ ਉੱਚੀਆਂ ਕਰਕੇ, ਦੋਨੋਂ ਬਾਹਾਂ ਉੱਚੀਆਂ ਕਰਕੇ, ਹੇ ਵਾਹਿਗੁਰੂ ਐਸੀ ਕਿਰਪਾ ਅੱਗੋਂ ਆਵਾਜ਼ ਆਈ, ਦੱਸ ਮੇਰੇ ਬੱਚੇ ਕੈਸੀ ਕਿਰਪਾ ਕਰਾਂ ਤੇਰੇ, ਕੈਸੀ ਕਿਰਪਾ ਕਰਾਂ। ਇਹ ਸਾਹਿਬ ਸਾਨੂੰ ਕਹਿ ਰਹੇ ਨੇ ਮੰਗ, ਆਪ ਮੰਗ ਕੇ ਸਾਨੂੰ ਦੱਸਿਆ ਕਿ ਤੂੰ ਵੀ ਮੰਗ, ਤੂੰ ਵੀ ਮੰਗ। ਅੱਗੋਂ ਆਵਾਜ਼ ਆਈ ਜੀ ਕੈਸੀ ਕਿਰਪਾ ਕਰਾਂ ਦੱਸ। ਜਾਚਕ ਨੇ ਮੰਗਣ ਵਾਲੇ ਨੇ ਕੀ ਮੰਗਿਆ, ਸਾਹਿਬ ਜੀ ਸਿਖਾ ਰਹੇ ਨੇ ਏਦਾਂ ਦਾ ਜਾਚਕ ਬਣੀ ਆ ਮੰਗੀ। ਕਹਿੰਦੇ ਸੰਤੈ ਚਰਨ ਅਮਾਰੋ ਮਾਤਾ, ਚਰਨ ਹੋਣ ਮਹਾਪੁਰਖਾਂ ਦੇ ਤੇ ਮੱਥਾ ਹੋਵੇ ਮੇਰਾ। ਆਖੋ ਸਤਨਾਮ, ਇਹ ਕਿਹੜੀ ਪੜ੍ਹਾਈ ਪੜ੍ਹਾ ਰਹੇ ਨੇ ਸਤਿਗੁਰ, ਇਹ ਕਿਹੜੀ ਪੜ੍ਹਾਈ ਪੜ੍ਹਾ ਰਹੇ ਨੇ। ਸੰਤੈ ਚਰਨ ਚਰਨ ਸੰਤਾਂ ਦੇ ਤੇ ਮੱਥਾ ਮੇਰਾ। ਫਿਰ ਕਹਿੰਦੇ ਨੈਣ ਦਰਸ, ਨੈਣਾਂ ਦੇ ਨਾਲ ਮੈਂ ਉਹਨਾਂ ਦਾ ਰੱਜ ਰੱਜ ਕੇ ਦਰਸ ਕਰਾਂ, ਦੀਦਾਰੇ ਕਰਾਂ, ਨਿਹਾਰਾਂ। ਪੰਥ ਨਿਹਾਰੈ ਕਾਮਨੀ ਲੋਚਨ ਭਰੀ, ਲੇ ਉਸਾਸਾ ਉਰ ਨਾ ਭੀਜੈ ਪੱਗ ਨਾ ਖੀਸੈ ਹਰ ਦਰਸ਼ਨ ਕੀ ਪਿਆਸਾ। ਕਹਿੰਦੇ ਨੈਣ ਦਰਸ ਤਨ ਧੂਰ, ਤਨ ਤੋਂ ਹੁਣ ਇੱਥੇ ਧੂਰ ਪਰੋਂ ਦਾ ਮਤਲਬ ਉਹਦੀ ਧੂੜੀ ਚੁੱਕ ਚੁੱਕ ਕੇ ਆਪਣੇ ਉੱਪਰ ਸੁੱਟਣੀ ਨਹੀਂ, ਤਨ ਧੂਰ ਪਰੋਂ
तन तो मैं उदे बोलां नूं कमावां आखो सतनाम उदे बोलां नूं कमावां भला एक ऐसी पढ़ाई पढ़ा रहे ने जी सर महाराज कहते आ भी पढ़ाई बनी आ भी सब्जेक्ट टच करी क्लासरूम एक होंदी है वेरियस सब्जेक्ट होंदे ने और सारे सब्जेक्ट लाजमी जरूरी होंदे ने पढ़ने हर सब्जेक्ट पास होना भी जरूरी होंदा है तो ये सारे जे पास हो जाओ एक च फेल हो जाओ बच्चा सारे जे पास हो गया अव्वल नंबर जे आया मैथ च फेल हो गया सारे जे पास हो गया साइंस च फेल हो गया सोशल स्टडी च फेल हो गया केमिस्ट्री च फेल हो गया किसी एक जे फेल हो गया रिजल्ट फेल बाकी तो सारे इतने वधिया नंबर लेके मैं तुम दिखाया वो कहेंगे नहीं एक च फेल रिजल्ट सारे सब्जेक्ट लाजमी पास करने जरूरी ये भी एक सब्जेक्ट सारिया पढ़ाइया महाराज ने दित्तियां ने जिथे सारिया पढ़ाइया पास करनी आ भी पढ़ाई पढ़नी कि फेल ना हो जाए फेल ना हो जाए बाबा फरीद जी तो इत्थे तक कहिंदे ने एक अपने शब्द दे विच कहिंदे जिन्ना पछाता सच चुम्मा पैर मूह मूह तो भाव है मेरा कहिंदे मेरा चित करदा है जिन्हें सच नूं पछाण लिया जिहड़ा सच च अभेद है नाम रंग रतड़ी रूह है जिवें मां दे बाप दे चरणां च मत्था रखदे आ कोई झिझक नहीं मत्था रखदे कोई झिझक नहीं क्यों मां ने तुरना सिखाया प्यो ने हर थां ते संभलना सिखाया ठोकरां तों बचाया एक जिहड़ा मुर्शिद होएगा ना जिन्हें मैनूं अध्यात्मक जीवन दिता है फिर उहदे अगे मैनूं झिझक ना होवे झुकण तों कई बहुत एलर्जी करदे ने जी इस चीज बहुत एलर्जी करदे संत कमाल हो गई गुरु ग्रंथ साहब महाराज आप संतान का एड्रेस दे जांदे आप सतगुरु गुरु ग्रंथ साहब महाराज संतान का एड्रेस दे जांदे आप कहिंदे ने कर कृपा संत टहल लाए हे मेरे वाहिगुरु जी मेरे ते कृपा कर मैनू संत दी संगत बख्श आप सतगुरु कह रहे ने एडे कट्टर केड़े गुरु ग्रंथ साहब महाराज नूं मंदे आ केड़े गुरु ग्रंथ साहब महाराज जी नूं मंदे आ जिहड़े आ सुभायमान ने 1430 अंग धन गुरु ग्रंथ साहब महाराज जी आ इह तां कहिंदे ने कर कृपा संत टहल मैनूं तां संत दी टहल बख्श मैनूं सेवा बख्श फिर कहिंदे ने महाराज नानक साधु संग अच्छा एक थां ते मारे पता की कहिंदे कहिंदे प्रभ मिलवे को प्रीत मन लागे कहिंदे प्रभु नूं मिलण दी मैनूं प्रीत पैदा हो गई ध्यान नाल सुणो सानूं भी पैदा होंदी है मैनूं भी पैदा होंदी तुहानूं भी पैदा होंदी वाहिगुरु नूं मिलवे प्रभ मिलवे को प्रीत मन लागे हुण खिच हैगी है प्रीत हैगी है प्रभु नूं मिलण ते बेंती केड़ी हो रही है कमाल
बेनती की कहते पाए लगो मोए करो बेनती हे वाहेगुरु मैं तुहाडे पैरां ते गिर के पाए लगो मोए करो बेनती मैं तुहाडे पैरां ते गिर के एक बेनती कर दा वाहेगुरु नूं मिलण दी खिच है और वाहेगुरु जी दे चरणां च गिर के एक बेनती कर रहे ने पाए लगो मोए करो बेनती को संत मिले क्या कंसेप्ट है जी क्या कंसेप्ट है मैं हैरान हूं ना प्रभु मिलन दी खिच है मंगदे पे ने संत दी संगत ये क्यों फिर दसिया है संत के संग नहीं कुछ काल दर्शन भेटत होत निहाल संत संग अंतर प्रभ डीठा नाम प्रभु का लगा महापुरखां दी संगत च बैठना जे मैं कल्ला बैठना वा क्यों संत दी संगत मंगी सुनो जे कल्ला बैठना वा 5 मिनट वाहेगुरु करदा ते थक जांदा 5 मिनट वाहेगुरु करदा ते अक जांदा कदे इधर डिगदा कदे इधर डिगदा कदे लम्मा पै जांदा ਇਦਾਂ ਹੀ ਨਹੀਂ ਤੇ ਜਦੋਂ ਇੱਕ ਸੰਤ ਦੀ ਸੰਗਤ ਜੇ ਬਹਿਣਾ ਤੇ ਕਾਇਮ ਰਹੀ ਨਾ ਕੋ ਸਾਹਿਬ ਜੀ ਮਿੱਠਾ ਲੱਗਦਾ ਹੈ ਨਾ ਜਿਹੜੀ ਚੀਜ਼ ਸਵਾਦ ਲੱਗਦੀ ਹੈ ਨਾ ਬੰਦਾ ਕਹਿੰਦਾ ਥੋੜੀ ਹੋਰ ਦੇ ਪੇਟ ਭਰ ਗਿਆ ਪਰ ਕਹਿੰਦਾ ਅੱਖਾਂ ਨਹੀਂ ਰਜੀ ਥੋੜੀ ਦੇ ਖਾ ਕੇ ਥੋੜੀ ਹੋਰ ਦੇ ਰਜਦਾ ਹੀ ਮਿੱਠਾ ਲੱਗਿਆ ਨਾ ऐसा मिठा लगिया ऐसा मिठा लगिया सत्संग जीओ कि कमाल हो गई हुण नाम छड्डण दा मन ही नहीं करदा अमृत वेला छड्डण दा मन ही नहीं करदा सिमरन छड्डण दा मन ही नहीं करदा नितनेम छड्डण दा मन ही नहीं करदा आ है संत दी संगत इस करके संत दी संगत मंगी है संत संग नाही कछ काल दर्शन भेट होत निहाल महाराज कहिंदे ने मेरी महाराज ता आप रब ने सानू समत दित्ती है कहिंदे बंदिया जे इन्नी कमाई नहीं है ना रब दे दर्शन कोई इत्थे ते प्रभ मिलवे को प्रीत मन लागे प्रभु नु मिलना है जी चाले ते हर मिलन को गर्भ चो निकले सीगे असी किस वास्ते रब नु मिलन वास्ते गर्भ जून तो निकले आ रब नु मिलन वास्ते चाले थे हर मिल बीच अटके हो बीच ही अटक के रह गए कदे न्याणे ते कदे फलाणे ते कदे टंगाणे ते कदे माया दे ओए सचारे पासे अटक के रह गए जाना सी दूर इत्थे फस के रह गए इत्थे ही फस के रह गए प्रभु मिलवे को प्रीत मन लागी हुण प्रभु नु मिलण वास्ते बड़े बड़े पुन चाहिए बड़े बड़े पुन चाहिए पुन शिखर ते होण पुन बख्शीश होण काम बख्शीश ते कहिंदे जे इन्नी तौफीक नहीं ना कल्ले इन्ने पुन बना सके फिर पुना वालियां दी संगत च बह जा खो सतना फिर पुना वालियां दी संगत च बह जा पुना वालियां दी संगत च बैठेगा आपे पुन बन दे जा बन दे जा सत श्री अकाल ताही महाराज कहंदे ने थां ते कहंदे बई है पड़िया पास ਪੜਿਆ ਕੌਣ ਨੇ ਜਿਹੜੇ ਬੀ ਏ ਪੜੇ ਨੇ ਜਿਹੜੇ ਐਮ ਏ ਪੜੇ ਨੇ ਉਹ ਨਹੀਂ ਉਹ ਨਹੀਂ ਬਈ ਏ ਪੜਿਆ ਪਾਸ ਉਹ ਜਿਨ੍ਹਾਂ ਨੇ ਰੱਬ ਦੀ ਪੜ੍ਹਾਈ ਪੜ੍ਹੀ ਆ ਕੋ ਸਤਨਾਮ ਜਿਨ੍ਹਾਂ ਨੇ ਅਧਿਆਤਮਕ ਪੜ੍ਹਾਈ ਪੜ੍ਹੀ ਮਿਲਿਆ ਹੋਇਆ ਮਿਲਾ ਸਕਦਾ ਹੈ ਪਾਇਆ ਹੋਇਆ ਜਿਹਨੇ ਪਾਇਆ ਹੋਇਆ ਉਹ ਸਾਧ ਸੰਗਤ ਪਹੁੰਚਾ ਸਕਦਾ ਮੈਨੂੰ ਉਹ ਬੋਲ ਅੱਜ ਵੀ ਯਾਦ ਨੇ
ਤਨ ਤਨ ਬਾਬਾ ਸੁਜਾਨ ਸਿੰਘ ਜੀ ਦੀ ਕਹਿੰਦੇ ਨਗਰੋਟੇ ਦੀ ਪਹਾੜੀਆਂ ਚ ਬਾਬਾ ਜੀ ਲੈ ਗਏ ਸਨ ਤਨ ਤਨ ਬਾਬਾ ਨੰਦ ਸਿੰਘ ਜੀ ਖੁੱਲ ਕੇ ਕਹਿੰਦੇ ਸਨ ਖੁੱਲ ਕੇ ਟੰਕੇ ਦੀ ਚੋਟ ਮੈਂ ਹਾਂ ਬਾਬਾ ਨੰਦ ਸਿੰਘ ਦਾ ਕੀਰਤਨੀ ਆ ਆਖੋ ਸਤਨਾਮ ਤੇ ਕਿਸੇ ਨੇ ਪੁੱਛਿਆ ਕਹਿੰਦੇ ਜੀ ਕੀਰਤਨੀਆਂ ਤਾਂ ਗੁਰੂ ਨਾਨਕ ਦਾ ਕਹਿੰਦੇ ਕੀਰਤਨੀਆਂ ਤਾਂ ਗੁਰੂ ਨਾਨਕ ਦਾ ਹੁੰਦਾ ਬਾਬਿਆਂ ਦਾ ਕਦ ਕਹਿੰਦੇ ਓਏ ਧਿਆਨ ਨਾਲ ਵੇਖ ਧਿਆਨ ਨਾਲ ਵੇਖ ਤੇਰੀ ਨਿਗਾਹ ਹੋਰ ਹੋਏਗੀ ਤੇਰੀ ਨਿਗਾਹ ਚ ਬਾਬਾ ਤੇ ਗੁਰੂ ਕੋਈ ਹੋਰ ਹੋਣਗੇ ਮੇਰੀ ਨਿਗਾਹ ਚ ਵੇਖ ਗੁਰੂ ਨਾਨਕ ਹੀ ਮਹਾਂਪੁਰਖ ਤੇ ਮਹਾਂਪੁਰਖਾਂ ਵਿੱਚ ਹੀ ਗੁਰੂ ਨਾਨਕ ਹੈ ਆਖੋ ਸਤਨਾਮ ਸਤਿ ਸ਼੍ਰੀ ਅਕਾਲ ਔਰ ਬਾਣੀ ਵੀ ਇੱਕ ਹੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਕਹਿੰਦੇ ਇੱਕ ਹੀ ਨਹੀਂ ਦੋ ਨਾ ਸਮਝ ਦਿਖਦੇ ਦੋ ਨਹੀਂ ਹੈ ਇੱਕ ਹੈ ਇੱਕ ਰਾਮ ਸੰਤ ਮੈਂ ਭੇਦ ਨਹੀਂ ਆਖੋ ਸਤਨਾਮ ਰਾਮ ਸੰਤ ਮੈਂ ਭੇਦ ਨਹੀਂ ਫਿਰ ਇੱਕ ਥਾਂ ਤੇ ਕਹਿੰਦੇ ਹਰ ਹਰ ਜਨ ਦੋਏ ਬਿਬ ਵਿਚਾਰ ਜਲ ਤੇ ਉਬਜ ਜਲ ਹੀ ਵਿਖੈ ਬਾਬਾ ਕਬੀਰ ਇੱਕ ਪੂਰਨ ਸੰਤ ਹੀ ਸੀਗੇ ਇੱਕ ਪੂਰਨ ਮਹਾਂਪੁਰਖ ਹੀ ਸੀਗੇ ਬਾਬਾ ਕਬੀਰ ਜੀ ਨੇ ਆਪਣੀ ਜਵਾਨੀ ਕਹਿ ਦਿੱਤਾ ਜਵਾਨੀ ਕਹਿ ਦਿੱਤਾ ਕਹਿੰਦੇ ਅੱਗ ਤੋਂ ਜਾਏ ਚੜ੍ਹੇ ਸੰਤ ਮਿਲੇ ਹੈ ਸਾਰੰਗ ਪਾਨੀ ਸਾਰੰਗ ਪਾਣੀ ਰੱਬ ਨੂੰ ਕਹਿੰਦਾ ਮਿਲੇ ਹੈ ਸਾਰੰਗ ਪਾਨੀ ਮਿਲ ਗਿਆ ਕਹਿੰਦੇ ਹੁਣ ਨਤੀਜਾ ਕੀ ਨਿਕਲਿਆ ਕਹਿੰਦੇ ਰਾਮ ਕਬੀਰਾ ਇੱਕ ਹੈ ਸਿੱਧ ਕਰਤਾ ਬਾਬਾ ਕਬੀਰ ਜੀ ਕੌਣ ਨੇ ਮਹਾਂਪੁਰਖ ਨੇ ਸੰਤ ਨੇ ਬ੍ਰਹਮ ਗਿਆਨੀ ਨੇ ਕਹਿੰਦੇ ਰਾਮ ਕਬੀਰਾ ਇੱਕ ਹੈ ਕਹੁ ਨਾ ਸਕੇ ਪਛਾਣ ਨਹੀਂ ਪਛਾਣ ਕਰੋ ਰੱਬ ਕਿਹੜਾ ਤੇ ਰਾਮ ਕਿਹੜਾ ਆਖੋ ਸਤਨਾਮ ਰੱਬ ਕਿਹੜਾ ਤੇ ਕਬੀਰ ਕਿਹੜਾ ਰਾਮ ਕਿਹੜਾ ਤੇ ਕਬੀਰ ਕਿਹੜਾ ਕਰੋ ਪਛਾਣ ਕਲੀਅਰ ਕਹਿ ਦੇ ਕਹਿੰਦੇ ਨਗਰੋਟੇ ਦੀ ਪਹਾੜੀਆਂ ਚ ਲੈ ਗਏ ਮਹਾਂਪੁਰਖ ਸਨ ਬਾਬਾ ਨੰਦ ਸਿੰਘ ਜੀ ਔਰ ਐਡੀ ਭਾਵਨਾ ਹੁੰਦੀ ਸੀ ਸਤਸੰਗ ਜੀ ਐਡੀ ਭਾਵਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ ਤੇ ਠੀਕ ਸਾਹਮਣੇ ਬਿਲਕੁਲ ਠੀਕ ਸਾਹਮਣੇ ਬੈਠੇ ਤਨ ਤਨ ਬਾਬਾ ਨੰਦ ਸਿੰਘ ਔਰ ਠੀਕ ਸਾਹਮਣੇ ਬਹਿਣਾ ਟੋਆ ਪੱਟ ਕੇ ਬਹਿਣਾ ਜਿੱਥੇ ਵੀ ਬਹਿਣਾ ਇਹ ਨਹੀਂ ਨਾਨਕ ਸਾਹਿਬ ਕਿਤੇ ਵੀ ਟੋਆ ਪੱਟ ਕੀਰਤਨੀਆਂ ਨੂੰ ਆਪਣੇ ਤੋਂ ਉੱਪਰ ਰੱਖਣਾ ਸੰਗਤ ਨੂੰ ਆਪਣੇ ਤੋਂ ਉੱਪਰ ਰੱਖਣਾ ਕਿਸੇ ਨੇ ਕਾਰਨ ਪੁੱਛਿਆ ਸੀ ਬਾਬਾ ਜੀ ਟੋਆ ਪੱਟ ਕੇ ਕਿਉਂ ਬੈਠੇ ਕਹਿੰਦੇ ਮੈਂ ਹਰ ਵੇਲੇ ਗੁਰਮੁਖਾਂ ਦੀ ਧੂੜੀ ਲੋਚਦਾ ਆਖੋ ਸਤਨਾਮ ਗੁਰਸਿੱਖ ਉੱਪਰ ਹੋਣਗੇ ਤੇ ਧੂੜੀ ਮੈਨੂੰ ਮਿਲੇ ਐਡੀ ਨਿਮਰਤਾ ਹੁੰਦੀ ਸੀ ਤੇ ਕਹਿੰਦੇ ਕੀਰਤਨ ਚੱਲਦਾ ਪਿਆ ਤੇ ਬਾਬਾ ਜੀ ਨੇ ਇਸ਼ਾਰਾ ਕੀਤਾ ਬੈਰਾਗੜ ਲੈ ਕੇ ਇੱਦਾਂ ਬੈਠੇ ਸੀ ਆਪਣੀ ਮਸਤੀ ਚ ਆਨੰਦ ਇਕਦਮ ਇਸ਼ਾਰਾ ਕੀਤਾ ਬੈਰਾਗੜ ਰੱਖ ਕੇ ਕੀਰਤਨ ਰੋਕ ਦਿੱਤਾ ਬਾਬਾ ਸੁਜਾਨ ਸਿੰਘ ਜੀ ਕਹਿੰਦੇ ਇਸ਼ਾਰਾ ਕੀਤਾ ਕਹਿੰਦੇ ਮੈਂ ਕੀਰਤਨ ਰੋਕ ਵਿੱਚ ਵਿੱਚ ਜਦੋਂ ਮਨ ਕਰਦਾ ਸੀ ਤੇ ਬਚਨ ਚਲਾ ਦਿੰਦੇ ਸਨ ਬਚਨ ਕਰ ਲੈਂਦੇ ਸਨ ਬਾਬਾ ਸੁਜਾਨ ਸਿੰਘ ਨੇ ਆਹੀ ਲਫ਼ਜ਼ ਕਹੇ ਕਹਿੰਦੇ ਬਚਨ ਚਲਾ ਲੈਂਦੇ ਸਨ ਸਮਾਤ ਦਿੰਦੇ ਸਨ ਉੱਥੇ ਫਿਰ ਕੀ ਸਮਾਤ ਦਿੱਤੀ ਕਹਿੰਦੇ ਗੁਰੂ ਗ੍ਰੰਥ ਸਾਹਿਬ ਵਾਲਾ ਮਹਾਰਾਜ ਵੱਲ ਵੇਖ ਕੇ ਨਾ ਕਹਿੰਦੇ ਕੌਣ ਕਹਿੰਦਾ ਇਹ ਅੱਖਰ ਕੌਣ ਕਹਿੰਦਾ ਇਹ ਸ਼ਾਹੀ ਓਏ ਕੌਣ ਕਹਿੰਦਾ ਇਹ ਵਰਕੇ ਨੇ ਕੌਣ ਕਹਿੰਦਾ ਇਹ ਜਿਲਦ ਹੈ ਕਹਿੰਦੇ ਓ ਮੇਰੀ ਨਿਗਾਹ ਨਾਲ ਵੇਖੋ ਉਹ ਬੈਠਾ ਗੁਰੂ ਨਾਨਕ ਆਖੋ ਸਤਨਾਮ ਏਦਾਂ ਕਹਿੰਦੇ ਕਹਿੰਦੇ ਅਸੀਂ ਸਾਰੇ ਹੈਰਾਨ ਹੋ ਗਏ ਕਿਧਰੇ ਵਾਕਿਆ ਸੱਚੀ ਤਾਂ ਨਹੀਂ ਕਿਧਰੇ ਗੁਰੂ ਨਾਨਕ ਆ ਗਿਆ ਕਹਿੰਦੇ ਅਸੀਂ ਥੋੜਾ ਜਿਹਾ ਸਾਈਡ ਤੇ ਸੀ ਕਹਿੰਦੇ ਮੈਂ ਮਹਾਂਪੁਰਖਾਂ ਨੇ ਕਹਿੰਦੇ ਮੈਨੂੰ ਵੇਖ ਲਿਆ ਬਾਬਾ ਨੰਦ ਸਿੰਘ ਜੀ
ਕਹਿਣ ਲੱਗੇ ਕਿਉਂ ਰਾਗਾ ਸਿੰਘ ਤੂੰ ਵੀ ਦਰਸ਼ਨ ਕਰਦੇ ਕਹਿੰਦੇ ਕਿਉਂ ਰਾਗਾ ਸਿੰਘ ਤੂੰ ਵੀ ਦਰਸ਼ਨ ਕਰਨੇ ਕਹਿੰਦੇ ਮੇਰੀ ਲਾਟਰੀ ਖੁੱਲ ਗਈ ਬਾਬਾ ਜੀ ਆਪ ਪੁੱਛਦੇ ਕਹਿੰਦੇ ਜੀ ਮਹਾਰਾਜ ਕਰਦੇ ਜੇ ਮਿਹਰ ਦੇ ਖਾਤੇ ਵਿੱਚ ਆਏ ਹੋ ਤੇ ਕਰਾ ਦਿਓ ਕਹਿੰਦੇ ਇੱਧਰ ਆ ਕਹਿੰਦੇ ਮੈਂ ਆਇਆ ਅੱਗੇ ਦੀ ਨਹੀਂ ਹੋਇਆ ਹਮੇਸ਼ਾ ਮਹਾਂਪੁਰਖਾਂ ਦੇ ਪਿੱਛੇ ਕਹਿੰਦੇ ਮੈਂ ਪਿੱਛੇ ਥਣੀ ਆਇਆ ਪਿੱਛੇ ਥਣੀ ਆਇਆ ਤੇ ਏਦਾਂ ਪਿੱਛੇ ਆ ਗਿਆ ਮੈਂ ਏਦਾਂ ਬਹਿ ਗਿਆ ਤੇ ਬਾਬਾ ਜੀ ਖੱਬਾ ਹੱਥ ਗਰਦਨ ਚ ਪਾਲਿਆ ਗਰਦਨ ਚ ਜਿਵੇਂ ਆਪਾਂ ਗਰਦਨ ਦਬਾਉਂਦੇ ਨਾ ਕਿਸੇ ਏਦਾਂ ਗਰਦਨ ਚ ਪਾਲਿਆ ਕਹਿੰਦੇ ਰਾਗਾ ਉਹ ਵੇਖ ਗੁਰੂ ਨਾਨਕ ਆਖੋ ਸਤਿਗੁਰੂ ਸਤਿ ਸ੍ਰੀ ਅਕਾਲ ਕਹਿੰਦੇ ਰਾਗਾ ਸਿਆ ਉਹ ਕਰ ਦਰਸ਼ਨ ਜਦੋਂ ਇੰਨੀ ਗੱਲ ਕਹੀ ਉਹ ਟੇਪ ਤਿੰਨ ਚਾਰ ਪੰਜ ਸੈਕਿੰਡ ਲਈ ਬਾਬਾ ਜੀ ਸ਼ਾਂਤ ਹੋ ਗਏ ਬਾਬਾ ਸੁਜਾ ਚਾਰ ਪੰਜ ਸੈਕਿੰਡ ਬਾਅਦ ਮਤਲਬ ਇਉਂ ਲੱਗਦਾ ਜਿਵੇਂ ਪਤਾ ਨਹੀਂ ਟੇਪ ਖਰਾਬ ਨਾ ਹੋ ਗਈ ਹੋਗੀ ਪਤਾ ਨਹੀਂ ਰੁਕ ਜਾਊਗੀ ਉਹ ਚੁੱਪ ਚੁੱਪ ਤਿੰਨ ਚਾਰ ਪੰਜ ਸੈਕਿੰਡ ਬਾਅਦ ਆਪਣੇ ਬੋਲਾਂ ਚ ਕਹਿਣ ਲੱਗੇ ਕਹਿੰਦੇ ਉਹ ਸਮਾਂ ਕਿਹੜਾ ਲਿਖਾਰੀ ਲਿਖ ਲਿਆ ਉਹ ਸਮਾਂ ਕਿਹੜਾ ਬੁਲਾਰਾ ਬੋਲ ਲਏਗਾ ਮਿਲਿਆ ਹੋਇਆ ਮਿਲਾਸਾ ਪ੍ਰਭ ਮਿਲਵੇ ਕੋ ਪ੍ਰੀਤ ਮਨ ਪ੍ਰੀਤ ਹੈ ਪ੍ਰਭੂ ਮਿਲਣ ਦੀ ਤੇ ਬੇਨਤੀ ਕੀ ਕਰਦੇ ਪਏ ਕਹਿੰਦੇ ਪਾਏ ਲਗੋ ਮੋਏ ਕਰੋ ਬੇਨਤੀ ਉਹ ਸੰਤ ਨਿਸ਼ਾਨਾ ਸਾਡਾ ਵਾਹਿਗੁਰੂ ਮੰਜ਼ਿਲ ਸਾਡੀ ਵਾਹਿਗੁਰੂ ਮੈਂ ਫਿਰ ਕਹਿ ਰਿਹਾ ਆਪਾਂ ਕਿਤੇ ਭਟਕਦਾ ਜਾਈਏ ਸੰਤ ਮਾਰਗ ਹੈ ਆਖੋ ਸਤਨਾਮ ਸੰਤ ਮਾਰਗ ਹੈ ਵਾਹਿਗੁਰੂ ਸਾਡੀ ਮੰਜ਼ਿਲ ਹੈ ਪਹੁੰਚਣਾ ਸੀ ਵਾਹਿਗੁਰੂ ਜੀ ਤੱਕ ਪਹੁੰਚਣਾ ਸਤਿਗੁਰੂ ਜੀ ਤੱਕ ਇਹ ਮੰਜ਼ਿਲ ਹੈ ਸਾਡੀ ਪਰ ਇੱਕ ਗੱਲ ਦੱਸੋ ਕੋਈ ਵੀ ਮੰਜ਼ਿਲ ਤੇ ਪਹੁੰਚਣਾ ਹੋਵੇ ਬਿਨਾਂ ਮਾਰਗ ਤੇ ਚੱਲਿਆ ਪਹੁੰਚ ਜਾਂਗੇ ਬਿਨਾਂ ਮਾਰਗ ਤੇ ਚੱਲਿਆ ਪਹੁੰਚ ਜਾਂਗੇ ਮਤਲਬ ਹੀ ਨਹੀਂ ਤਿੰਨ ਮਾਰਗ ਨੇ ਮੇਰੀ ਦ੍ਰਿਸ਼ਟੀ ਚ ਸਾਸਨ ਤੁਹਾਡੀ ਦ੍ਰਿਸ਼ਟੀ ਚ ਕੋਈ ਚੌਥਾ ਹੋਵੇ ਤਾਂ ਮੈਨੂੰ ਦੱਸ ਦੇਣ ਪਹਿਲਾ ਮਾਰਗ ਹੈ ਥਲ ਮਾਰਗ ਜਲ ਮਾਰਗ ਵਾਯੂ ਮਾਰਗ ਅਸਮਾਨ ਬਾਈ ਫਲਾਈਟ ਇੱਕ ਮਾਰਗ ਹੈ ਸ਼ਿਪ ਸ਼ਿਪ ਜਲ ਮਾਰਗ ਬਾਈ ਰੋਡ ਥਲ ਮਾਰਗ ਤਿੰਨ ਮਾਰਗ ਤੇ ਕਿਤੇ ਵੀ ਪਹੁੰਚਣਾ ਹੈ ਸਤ ਸੰਗਤ ਬਿਨਾਂ ਮਾਰਗ ਤੋਂ ਪਹੁੰਚ ਨਹੀਂ ਸਕਦੇ ਆਖੋ ਸਤਨਾਮ ਬੰਦਾ ਕਵੇ ਮੈਂ ਮਾਰਗ ਤੇ ਚੱਲਣਾ ਹੀ ਨਹੀਂ ਮੈਂ ਜਹਾਜ਼ ਤੇ ਬਹਿਣਾ ਹੀ ਨਹੀਂ ਮੈਂ ਜਹਾਜ਼ ਨੂੰ ਚੱਲਣ ਹੀ ਨਹੀਂ ਦੇਣਾ ਮੈਂ ਗੱਡੀ ਨੂੰ ਤੋਰਨ ਹੀ ਨਹੀਂ ਦੇਣਾ ਮੈਂ ਚੱਲਣਾ ਹੀ ਨਹੀਂ ਮਾਰਗ ਤੇ ਮੰਜ਼ਿਲ ਤੇ ਕਿਵੇਂ ਪਹੁੰਚਾਂਗਾ ਨਹੀਂ ਅੱਜ ਇਹ ਪੜ੍ਹਾਈ ਵੀ ਸਤਿਗੁਰੂ ਜੀ ਸਾਨੂੰ ਪੜ੍ਹਾ ਰਹੇ ਜਿੰਨਾ ਸਤਿਕਾਰ ਮੇਰੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਕਰਦੇ ਸੀ ਸ਼ਾਇਦ ਹੀ ਕੋਈ ਕਰਦਾ ਗੁਰੂ ਆਪ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪ ਇੱਕ ਬ੍ਰਹਮ ਗਿਆਨੀ ਇੱਕ ਮਹਾਂਪੁਰਖ ਦੀ ਆਪ ਸਾਧ ਸੰਗਤ ਜੀ ਸਤਿਕਾਰ ਕਰਨ ਪਾਲਕੀ ਤੇ ਬਾਬਾ ਬੁੱਢਾ ਸਾਹਿਬ ਆ ਰਹੇ ਨੇ ਤੇ ਮਹਾਰਾਜ ਨੂੰ ਪਤਾ ਲੱਗਾ ਬਾਬਾ ਬੁੱਢਾ ਸਾਹਿਬ ਆ ਰਹੇ ਤੇ ਆਪ ਅੱਗੇ ਦੀ ਹੋ ਗਈ ਅੱਗੇ ਦੀ ਹੋ ਗਈ ਕਹਾਰਾਂ ਨੂੰ ਅਗਲੇ ਕਹਾਰਾਂ ਨੂੰ ਕਿਹਾ ਕਹਿੰਦੇ ਬਿਲਕੁਲ ਚੁੱਪ ਬੋਲਿਓ ਇੱਕ ਨੂੰ ਇਸ਼ਾਰਾ ਕੀਤਾ ਤੁਸੀਂ ਪਾਸੇ ਹੋ ਮੋਢਾ ਮਹਿਲਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪ ਆ ਮਹਾਂਪੁਰਖਾਂ ਦੀ ਸਾਧ ਸੰਗਤ ਮਹਿਮਾ ਕਰ ਰਹੀ ਬਸ ਹਾਲੇ ਬੋਢਾ ਲਾਇਆ ਹੀ ਸੀ ਤੇ ਅੰਦਰੋਂ ਆਵਾਜ਼ ਆ ਗਈ ਬਾਬਾ ਬੁੱਢਾ ਸਾਹਿਬ ਕਹਿਣ ਲੱਗੇ ਕਹਿੰਦੇ ਪਾਤਸ਼ਾਹ ਪਾਲਕੀ ਥੱਲੇ ਰੱਖ ਦੇ ਪਾਤਸ਼ਾਹ ਪਾਲਕੀ ਥੱਲੇ ਰੱਖ ਦੇ ਤੇ ਬੁੱਢਾ ਛਾਲ ਮਾਰ ਦੇ ਬੜੀ ਬਿਰਧ ਅਵਸਥਾ ਸੀ ਮਹਾਰਾਜ ਨੇ ਪਾਲਕੀ ਫਟਾਫਟ ਮਹਾਰਾਜ ਕਹਿਣ ਲੱਗੇ ਕਹਿੰਦੇ ਬਾਬਾ ਜੀ ਤੁਹਾਨੂੰ ਕਿੱਦਾਂ ਪਤਾ ਲੱਗਾ ਤੁਹਾਨੂੰ ਕਿੱਦਾਂ ਚੁੱਪ ਚੁਪੀਤੇ ਆ ਤੁਹਾਨੂੰ ਕਿੱਦਾਂ ਪਤਾ ਲੱਗਾ ਮੋਢਾ ਲਾਇਆ ਉਹ ਮਹਾਰਾਜ ਪਹਿਲੇ ਜਾਮੇ ਚ ਆਪ ਹੀ ਕਿਹਾ ਬੁੜਿਆ ਤੇਰੇ ਤੋਂ ਓਲੇ ਕਦੇ ਨਾ ਹੋ ਸਾ ਆਖੋ ਸਤਨਾਮ ਓਲੇ ਕਦੇ ਨਾ ਤੁਸੀਂ ਮੇਰੇ ਤੋਂ ਦੂਰ ਕਦੋਂ ਇੰਨਾ ਸਤਿਕਾਰ ਮਹਾਰਾਜ ਜੀ ਨੇ ਦਿੱਤਾ ਪ੍ਰਤੱਖ
एक महापुरखां वास्ते शासन आप अगे दी हो गई, आप अगे दी हो गए मोढ़ा देण वास्ते, ओ जिन्हां नूं लुकाई मोढ़ा देण वास्ते तरसदी सी, संत किसी चोले का नाम नहीं, संत किसी लिबास का नाम नहीं, संत किसी डेरे का नाम नहीं, चिट्टे चिट्टे वस्त्र पाले संत नहीं, संत एक जीवन का नाम है, संत एक करनी दा नाम है, संत एक कमाई दा नाम है, ओ पाटे कपड़ियां च बैठा होवे, झुग्गी च बैठा होवे, कोई उहदा आदर सत्कार नहीं, ओ दुनिया तो बरकत होवे सास संग, जरूरी नहीं कि महला च रहण वाला, गड्डियां च घूमण वाला, जरूरी नहीं, पाटे कपड़े भी हो सकते ने उहदे, झोपड़ा भी हो सकता है, अपा पहरावे तो दिख तो असी डिक्लेयर कर देंगे कई बार जी ये तो संत ने तो महापुरख नहीं जीवन। कई बार ये गल मैं कई बार कह चुका, तुहाडे विच बड़े संत बैठे, तुहाडे विच बड़े संत बैठे, वो जिहड़ा डेढ़ डेढ़ बजे उठता पिया बीबी कि गुरमुख का यह भी भुल गया मैं जो नेम सास डेढ़ बजे शरीर उठता है मैं बिलकुल भुल गया मैं स्क्रीनशॉट लैके मेरे को आया मैसेज डेढ़ बजे तो उन्होंने अपनी सारी वो लिखी है जी पहले उठ के की फिर जा फिर कड़ा जा फिर कड़ा जा पढ़ पढ़ के मेरा दिमाग ही लग गया मैं कहता धन गुरु नानक साहब महाराज इन्हां गुरमुखां दी मैनूं धूड़ी दे आखो सतनाम इन्हां गुरमुखां दी धूड़ी दे एडा नेम हुण मान लो एडा डाढा नेम उपरों जीवन घड़दा होवे ओह बंदा जीवन जुगत दे राही जीवन घड़दा होवे निखारदा उस तों वड्डा संत किहड़ा है जी ਉਹ ਭਾਵੇਂ ਬੀਬੀ ਜਾਮੇ ਚ ਭਾਵੇਂ ਔਰਤ ਜਾਮੇ ਚ ਭਾਵੇਂ ਮਰਦ ਜਾਮੇ ਭਾਵੇਂ ਉਹਨੇ ਸਫਾਰੀ ਸੂਟ ਪਾਇਆ ਹੋਇਆ ਭਾਵੇਂ ਉਹਨੇ ਕੁੜਤਾ ਪਜਾਮਾ ਪਾਇਆ ਤੇ ਭਾਵੇਂ ਚੋਲਾ ਪਾਇਆ ਤੇ ਭਾਵੇਂ ਪੈਂਟ ਕਮੀਜ਼ ਪਾਈ ਪਰ ਜਿਹਦਾ ਨੇਮ ਹੈ ਜਿਹਦਾ ਜੀਵਨ ਹੈ ਉਹੀ ਸੰਤ ਹੈ ਆਖੋ ਸਤ ਚਿੱਟਾ ਚੋਲਾ ਪਾ ਲਿਆ ਚਿੱਟਾ ਚੋਲਾ ਪਾ ਲਿਆ ਕਮਰੇ ਅੰਦਰ ਬੈਠਾ ਸਾਨੂੰ ਕੀ ਪਤਾ ਕਿੰਨੇ ਵਜੇ ਉੱਠਦਾ ਕੀ ਕਰਦਾ ਕੀ ਉਹਦਾ ਜੀਵਨ ਬਾਬਾ ਜੀ ਬਚਨ ਕਰਿਆ ਕਰਦੇ ਸਨ ਕਹਿੰਦੇ ਇੱਕ ਜੀਵਨ ਚ ਮੁਰਸ਼ਿਦ ਬਹੁਤ ਜ਼ਰੂਰੀ ਹੈ ਪਰ ਕਹਿੰਦੇ ਟਣਕਾ ਲਈ ਇੱਕ ਪੰਜ ਪੈਸੇ ਦਾ ਘੜਾ ਲੈਣ ਲੱਗਦਾ ਤਾਂ ਦਰ ਬਾਬਾ ਨਾਨਕ ਸਿੰਘ ਦਾ ਬਚਨ ਪੰਜ ਪੈਸੇ ਦਾ ਘੜਾ ਲੈਣ ਲੱਗਦਾ ਚਾਰੋਂ ਪਾਸੇ ਟਣਕਾਣ ਦਾ ਫਿਰਦਾ ਕੱਚਾ ਤਾਂ ਨਹੀਂ ਪੱਕਾ ਹੀ ਹੈ ਕੱਚਾ ਤਾਂ ਨਹੀਂ ਪੱਕਾ ਹੀ ਹੈ ਤੇ ਜਿਸ ਮਹਾਂਪੁਰਖ ਦੀ ਸੰਗਤ ਕਰਨੀ ਹੈ ਇੱਕ ਵਾਰੀ ਵੀ ਨਹੀਂ ਟਣਕਾਇਆ ਟਣਕਾ ਕੇ ਵੇਖ ਲਓ ਟਣਕਾ ਲਿਆ ਗਿਆ 100 ਵਾਰੀ ਟਣਕਾਓ ਬਾਬਾ ਜੀ ਕਹਿੰਦੇ 100 ਵਾਰੀ ਟਣਕਾ ਸਹੀ ਹੈ ਬੁਰਾ ਹੈ ਲਾਲਚੀ ਦੀ ਆਹ ਤਾਂ ਨਹੀਂ ਉਹ ਤਾਂ ਨਹੀਂ ਇੰਜ ਤਾਂ ਨਹੀਂ ਕਹਿੰਦੇ ਜੇ ਟਣਕਾ ਲਿਆ ਫਿਰ ਇੱਕ ਵਾਰੀ ਸਮਰਪਿਤ ਹੋ ਗਿਆ ਫਿਰ ਖਤਮ ਟਣਕਾਣ ਦਾ ਤੇਰਾ ਹੱਕ ਖਤਮ ਇਹ ਮਹਾਂਪੁਰਖ ਬਚਨ ਕਰਦੇ ਸੀ ਕਹਿੰਦੇ ਪਹਿਲੇ ਜਿੰਨਾ ਮਰਜ਼ੀ ਟਣਕਾ ਜੀਵਨ ਦੇ ਵਿੱਚ ਇੱਕ ਸਤਪੁਰਸ਼ ਦੀ ਸੰਗਤ ਬਹੁਤ ਜ਼ਰੂਰੀ ਹੈ ਲਾਜ਼ਮੀ ਜ਼ਰੂਰੀ ਹੈ ਕਿਉਂਕਿ ਉਹ ਸਤਪੁਰਸ਼ ਤੁਰਨਾ ਸਿਖਾਉਂਦੇ ਨੇ ਕਮਾਈ ਸੰਭਾਲਣਾ ਸਿਖਾਉਂਦੇ ਨੇ ਜੀਵਨ ਨੂੰ ਨਿਖਾਰਨਾ ਸਿਖਾਉਂਦੇ ਨੇ ਉਹ ਸਤਪੁਰਸ਼ ਦੀ ਸੰਗਤ ਜਦੋਂ ਮਿਲਦੀ ਹੈ ਅੰਦਰ ਰੰਗਤ ਚੜ੍ਹਦੀ ਹੈ ਐਵੇਂ ਨਹੀਂ ਮਹਾਰਾਜ ਨੇ ਕਹਿ ਦਿੱਤਾ ਖੁੱਲ ਕੇ ਮਹਾਰਾਜ ਖੁੱਲ ਕੇ ਕਹਿੰਦੇ ਪਏ ਕੋਈ ਕਿਸੇ ਦਾ ਭੈ ਨਹੀਂ ਰੱਖਿਆ ਮਹਾਰਾਜ ਖੁੱਲ ਕੇ ਕਹਿ ਦਿੱਤਾ ਐਸੀ ਕਿਰਪਾ ਮੋਹੇ ਕਰੋ ਸੰਤੈ ਚਰਨ ਹਮਾਰੋ
चरण होण संतां दे महापुरखां दे रंग रतरी रूह दे रंगे होए घड़े दे घड़े वाले जीवन दे चरण होण ਇਹ ਵਾਹਿਗੁਰੂ ਮੱਥਾ ਮੀਰਾ ਰੱਖਦੇ ਆ ਮੱਥਾ ਉਹਨਾਂ ਦੇ ਚਰਨਾਂ ਦੇ ਮੈਂ ਨਹੀਂ ਕਹਿ ਰਿਹਾ ਮੇਰੇ ਸਤਪੁਰ ਕਹਿ ਰਹੇ ਸਹਿਬ ਕਹਿ ਰਹੇ ਨੇ ਆ ਗੱਲ ਤੇ ਜੇ ਸਹਿਬ ਕਹਿ ਰਹੇ ਨੇ ਮੈਂ ਵੀ ਹਿੱਕ ਠੋਕ ਕੇ ਫਿਰ ਕਹਿ ਰਿਹਾ ਆਪਕੋ ਸਤਨਾਮ ਜੇ ਸਹਿਬ ਕਹਿ ਰਹੇ ਨੇ ਨਾ ਫਿਰ ਹਿੱਕ ਠੋਕ ਕੇ ਮੈਂ ਵੀ ਕਹਿ ਰਿਹਾ ਸੰਤਾ ਚਰਨ ਹਮਾਰੋ ਮੱਥਾ ਜੇ ਮੇਰੇ ਸਹਿਬ ਮੰਗਦੇ ਪਏ ਨੇ ਮੈਨੂੰ ਮੰਗਦਿਆਂ ਕੋਈ ਇਤਰਾਜ਼ ਨਹੀਂ ਤੁਹਾਨੂੰ ਮੰਗਦਿਆਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਕੋਈ ਸੰਸਾ ਨਹੀਂ ਹੋਣਾ ਚਾਹੀਦਾ ਸੰਤੈ ਚਰਨ ਹਮਾਰੋ ਨੈਣ ਦਾ ਰਸਤਾ ਨੂਰ ਮੇਰੇ ਸਾਹਿਬ ਕਹਿੰਦੇ ਨੇ ਕਹਿੰਦੇ ਮੰਗਿਆ ਕਰ ਸਰਸਾਂ ਦੀ ਸੰਗਤ ਗੁਰਮੁਖਾਂ ਦੀ ਸੰਗਤ ਰੰਗ ਰਤੜੀਆਂ ਰੂਹਾਂ ਦੀ ਸੰਗਤ ਜਿਨ੍ਹਾਂ ਮਿਲਿਆ ਤੇਰਾ ਨਾਮ ਸਹੀ ਪਿਆਰੇ ਮੈਨੂੰ ਉਹ ਪਿਆਰੇ ਮੇਲ ਜਿਨ੍ਹਾਂ ਦੇ ਮਿਲਣ ਸਦਕਾ ਮੈਨੂੰ ਵਾਹਿਗੁਰੂ ਜੀ ਤੁਹਾਡਾ ਨਾਮ ਚਿੱਤ ਆਵੇ ਤੁਹਾਡੇ ਨਾਲ ਗੰਢ ਪਵੇ ਤੁਹਾਡੇ ਨਾਲ ਪਿਆਰ ਪੈਦਾ ਹੋਵੇ ਤੁਹਾਡੇ ਨਾਲ ਨਜ਼ਦੀਕੀਆਂ ਪੈ ਜਾਣ ਮੈਂ ਫਿਰ ਕਹਿ ਰਿਹਾ ਜੀ ਮਹਾਂਪੁਰਖ ਖਾਲੀ ਇੱਕ ਮਾਧਿਅਮ ਹੈ ਮਹਾਂਪੁਰਖ ਖਾਲੀ ਇੱਕ ਜ਼ਰੀਆ ਹੈ ਜਿਹਦੇ ਰਾਹੀਂ ਤੁਰਨਾ ਸਾ ਸੌਖਾ ਹੋ ਜਾਂਦਾ ਤੁਰਨਾ ਸੌਖਾ ਹੋ ਜਾਂਦਾ ਤੁਰਨਾ ਮੰਜ਼ਲ ਸਾਡੀ ਵਾਹਿਗੁਰੂ ਮੰਜ਼ਲ ਸਾਡੀ ਨਾਨਕ ਜੀ ਮੰਜ਼ਲ ਸਾਡੀ ਗੁਰੂ ਤੇ ਫਿਰ ਉਹ ਜ਼ਰੀਆ ਮੰਗੀ ਜਿਹਦੇ ਕਰਕੇ ਮੰਜ਼ਲ ਤੱਕ ਪਹੁੰਚਣਾ ਹੈ ਆਖੋ ਸਤਿਨਾਮ।